खबर लेने अमृतसर तो जिथे अमृतसर थाना शेरटा दी पुलिस नू मिली वड्डी कामयाबी। चौकी गुरु की बडाली थाना शेरटा अमृतसर बल्लो चोरी शुदा 14 मोटरसाइकिल ते 6 एक्टिवा समेत 2 व्यक्ति हुए काबू। पुलिस अधिकारी ने दस्या कि इन दोवां दे खिलाफ पहला भी कई चोरी दे मामले वख-वख थाने विच दर्ज ने। पुलिस अधिकारी ने दस्या कि इह नशे करन दे आदि ने, इन्हां वल्लों कई मोटरसाइकिल गहने भी पाए गए ने। पुलिस अधिकारी ने दस्या कि इन्हां दा अदालत वल्लों 3 वार रिमांड हासिल करके इन्हां कोलों 3 रिकवरी कीती गई है। इन्हां कोलों इह रिकवरी कीती गई है ते होर रिकवरी होनी बाकी है। अमृतसर पुलिस कमिश्नर श्री नौनिहाल सिंह जी दे दिशा निर्देश माड़े अंसरां दे खिलाफ चलाई गई मुहिम दे तहत थाणा शेरटा दी पुलिस नूं उस समय वड्डी कामयाबी हासिल हुई जदों चोरी दीआं वारदातां करन वाले 2 नौजवानां नूं काबू करके उन्हां कोलों पुलिस वल्लों 20 दे करीब चोरी दे वहीकल बरामद किए गए ने। इस मौके थाना शेरटा दे मुखी गुरविंदर सिंह ने मीडिया नूं जानकारी दिंदे होए दस्या कि चौंकी गुरु की वडाली दे पुलिस अधिकारी बलविंदर सिंह दी अगवाई विच चोरी दे वहीकल दे नाल 2 दोषी काबू किए गए जिन्हां विचों 14 मोटरसाइकिल ते 6 एक्टिवा चोरी दे बरामद किए गए ने। थाना शेरटा अमृतसर विच गिरफ्तार दोषी बलजीत सिंह अमृतसर पासों चोरी दे 1 मोटरसाइकिल स्पलेंडर रंग काला बिना नंबर काबू किया गया, उसनु पेश अदालत करके पुलिस रिमांड हासिल किया गया। ते दौराने पुलिस रिमांड उस पासों सुधा 4 एक्टिवा ते 7 मोटरसाइकिल मार्का स्पलेंडर किए गए ने। इस दोषी बलजीत सिंह उर्फ सी ते यह अपने आप नू आपे ही दौरा पा लैंदा सी अते एकदम डिग जांदा सी जिस करके पुलिस कवरा विच आ के पुलिस नू इस नू गिरफ्तार करन तो डर जांदी सी। पर इस वार इस नू बलविंदर सिंह इंचार्ज चौंकी गुरु की बडाली वालों गिरफ्तार करके 3 वार मानजोग अदालत तो पुलिस रिमांड हासिल किया गया। इस पासों कुल चोरी शुदा 12 वहीकल बरामद किए गए ने ते अजे भी रिमांड जारी है। ते इस दे ही दूसरे साथी विकी उर्फ सोनू नू गिरफ्तार किया गया जिस कोलों 2 एक्टिवा ते 7 मोटरसाइकिल चोरी दे बरामद किए गए ने। पुलिस अधिकारी ने दस्या कि इन्हां दे खिलाफ पहला भी वख-वख थाणियां विच कई मामले दर्ज ने ते इह लोक नशा करन दे आदी ने। इह मोटरसाइकिल लोकां नू गहने पा दिंदे ने जिहड़ा साडी पुलिस वल्लों काबू कर लए गए ने। पुलिस अधिकारी ने दस्या कि इह होर भी कई बरामदगियां होणियां बाकी ने। सारा की है मामला आओ मार दे पूरी खबर ते नजर। हां जी सर, की मामला जी, किन्ने मोटरसाइकिल चोर बरामद? पिछले दिनां दे विच ਸਾਡੇ ਚੌਕੀ ਇੰਚਾਰਜ ਗੁਰੂ ਕੀ ਬਡਾਲੀ ਸਬ ਇੰਸਪੈਕਟਰ ਬਲਵਿੰਦਰ ਸਿੰਘ ਅਤੇ ਇਹਨਾਂ ਦੀ ਟੀਮ ਨੇ ਜਿਹੜਾ ਬਹੁਤ ਵਧੀਆ ਕੰਮ ਕੀਤਾ। ਇਹਨਾਂ ਨੇ FIR ਨੰਬਰ 70 ਮਿਤੀ 19/4/23 ਅੰਡਰ ਸੈਕਸ਼ਨ 379-411 ਅਤੇ ਦੂਸਰਾ ਮੁਕੱਦਮਾ ਨੰਬਰ 72 ਮਿਤੀ 21/4/23 ਅੰਡਰ ਸੈਕਸ਼ਨ 379-411 IPC ਥਾਣਾ ਛਾਟਾ ਅਤੇ ਦੋਵੇਂ ਵੱਖ-ਵੱਖ ਮੁਕੱਦਮੇ ਦਰਜ ਕਰਕੇ ਇਹਨਾਂ ਨੇ ਪਹਿਲੇ ਮੁਕੱਦਮੇ ਦੇ ਵਿੱਚ ਬਲਜੀਤ ਸਿੰਘ ਉਰਫ ਇਲ ਬਲੀਲੀ ਪੁੱਤਰ ਬਲਬੀਰ ਸਿੰਘ ਵਾਸੀ ਪਿੰਡ ਤੱਤਲ ਥਾਣਾ ਕਰਿੰਡਾ ਅੰਮ੍ਰਿਤਸਰ ਦਿਹਾਤੀ ਅਤੇ ਇੱਕ ਮੁਕੱਦਮੇ ਦੇ ਵਿੱਚ ਵਿੱਕੀ ਉਰਫ ਸੋਨੂੰ ਪੁੱਤਰ ਦੇਵ ਦਿਆਲ ਸਿੰਘ ਵਾਸੀ ਪਿੰਡ ਬੋਪਾ ਰਾਏ ਬਾਜ ਸਿੰਘ ਥਾਣਾ ਲੋਪੋਗੇ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕੀਤਾ ਅਤੇ ਬਲਜੀਤ ਸਿੰਘ ਇਲ ਬਲੀਲੀ ਕੋਲੋਂ 4 ਐਕਟਵਾ ਅਤੇ 8 ਮੋਟਰਸਾਈਕਲ ਜਿਹੜੇ ਸਪਲੈਂਡਰ ਵੱਖ-ਵੱਖ ਨੰਬਰਾਂ ਦੇ ਅਤੇ ਜਿਹੜਾ ਵਿੱਕੀ ਔਰ ਸੋਨੂੰ ਆ ਇਹਦੇ ਕੋਲੋਂ 1 ਐਕਟਵਾ ਅਤੇ 7 ਮੋਟਰਸਾਈਕਲ ਜਿਹੜੇ ਆ ਮਾਰਕਾ ਸਪਲੈਂਡਰ ਜਿਹੜੇ ਇਹਨਾਂ ਤੋਂ ਰਿਕਵਰ ਕੀਤੇ ਨੇ। ਜਿਹੜੇ ਇਹਨਾਂ ਦੋਵਾਂ ਨੇ ਵੱਖ-ਵੱਖ ਥਾਵਾਂ ਤੋਂ ਅੰਮ੍ਰਿਤਸਰ ਸ਼ਹਿਰ ਦੇ ਆਲੇ ਦੁਆਲੇ ਦੇ ਸ਼ਹਿਰ ਦੇ ਵਿੱਚੋਂ ਚੋਰੀ ਕੀਤੀ ਸੀ। ਕਿੰਨੇ ਸਾਲਾਂ ਸਰ ਇਹ ਜਿਹੜਾ ਕਾਰੋਬਾਰ ਕਰ ਰਹੇ ਸੀ? ਇਹਨਾਂ ਦੇ ਖਿਲਾਫ ਪਹਿਲਾਂ ਵੀ ਦੋਵਾਂ ਦੇ 3-3 ਮੁਕੱਦਮੇ ਚੋਰੀ ਦੇ ਮੋਟਰਸਾਈਕਲਾਂ ਦੇ ਚੋਰੀ ਦੇ ਵਾਹਨਾਂ ਦੇ ਜਿਹੜੇ ਆ ਉਹ ਦਰਜ ਨੇ ਥਾਣਾ ਛਾਟਾ ਅਤੇ ਇਸ ਤੋਂ ਹੋਰ ਵੀ ਦੂਜਿਆਂ ਥਾਣਿਆਂ ਦੇ ਵਿੱਚ ਅਤੇ ਆਹ ਹੁਣ ਚੌਥੇ ਮੁਕੱਦਮੇ ਦੇ ਵਿੱਚ ਦੋਵਾਂ ਦੇ ਖਿਲਾਫ ਚੌਥਾ ਮੁਕੱਦਮਾ ਜਿਹੜਾ ਵਾ ਹੁਣ ਦਰਜ ਹੋਇਆ। ਜਿਹੜਾ ਇਲਬਲੀਲੀ ਆ ਇਹ ਬਿਲਕੁਲ ਨਸ਼ੇ ਦੇ ਆਦੀ ਆ, ਨਸ਼ਾ ਕਰਨ ਦੇ ਲਈ ਹੀ ਇਹ ਆਪਣੇ ਤਰ੍ਹਾਂ ਲੋਕਾਂ ਦੇ ਭੋਲੇ ਭਾਲੇ ਲੋਕਾਂ ਦੇ ਮੋਟਰਸਾਈਕਲ ਚੋਰੀ ਕਰਕੇ ਮੰਨ ਲਓ 70,000 ਦਾ ਜਾਂ 1,00,000 ਰੁਪਏ ਦਾ ਮੋਟਰਸਾਈਕਲ ਲਿਆ ਅਤੇ 5-6,000 ਰੁਪਏ ਦੇ ਵਿੱਚ ਕਿਸੇ ਨੂੰ ਗਹਿਣੇ ਰੱਖ ਦੇਣਾ, ਕਹਿ ਦੇਣਾ ਜੀ ਮੇਰੇ ਘਰ ਜ਼ਰੂਰਤ ਬੜੀ ਆ, ਮੇਰੀ ਮਾਂ ਬਿਮਾਰ ਹੈ, ਮੇਰੀ ਭੈਣ ਬਿਮਾਰ ਹੈ, ਇਹੋ ਜਿਹਾ ਬਹਾਨਾ ਮਾਰ ਕੇ ਅਤੇ ਇਹ ਮੋਟਰਸਾਈਕਲ ਜਿਹੜੇ ਸੀਗੇ ਲੋਕਾਂ ਨੂੰ ਉਹ 6,000 ਜਾਂ 5,000 ਰੁਪਏ 'ਚ ਰੱਖ ਕੇ ਅਤੇ ਨਸ਼ੇ ਦੀ ਪੂਰਤੀ ਕਰ ਲੈਂਦੇ ਸੀ। ਇੰਨਾ ਹੀ ਜੀ, ਇਹ ਮੋਟਰਸਾਈਕਲ ਇਹਨਾਂ ਨੇ ਲੋਕਾਂ ਨੂੰ ਜਿਵੇਂ ਗਹਿਣੇ ਦੇ ਤਰੀਕੇ ਜਿਹੇ ਦਿੱਤੇ ਸੀਗੇ, ਉਹਨਾਂ ਉੱਥੋਂ ਅਸੀਂ ਵੱਖ-ਵੱਖ ਥਾਵਾਂ ਤੋਂ ਰਿਕਵਰ ਕਰ ਲਏ ਨੇ। ਜਿੱਥੇ ਕਿਤੇ ਅੱਗੇ ਸਾਡੀ ਤਫਤੀਸ਼ ਅਜੇ ਜਾਰੀ ਹੈ,
ਜੇ ਸਾਨੂੰ ਕੋਈ ਹੋਰ ਇਹਨਾਂ ਦੇ ਨਾਲ ਦੋਸ਼ੀ ਪਾਇਆ ਗਿਆ ਤਾਂ ਉਹਦੇ ਖਿਲਾਫ ਵੀ ਅਸੀਂ ਕਰਾਂਗੇ। ਕਿੰਨੇ ਦਿਨਾਂ ਸਰ ਮੋਟਰਸਾਈਕਲ ਟੋਟਲ ਬਰਾਮਦ ਕੀਤੇ ਜੀ? ਇਹ ਪਿਛਲੇ ਅਸੀਂ 4 ਦਿਨ ਤੋਂ ਸਾਡੇ ਬਲਵਿੰਦਰ ਸਿੰਘ ਸੰਸਪੈਕਟ ਜਿਹੜੇ ਨੇ ਚੌਂਕੀ ਜਾ ਜੋ ਡਾਲੀ ਪਿਛਲੇ 4 ਦਿਨਾਂ ਤੋਂ ਆਪਣੀ ਟੀਮ ਨਾਲ ਲੱਗੇ ਹੋਏ ਸੀਗੇ ਅਤੇ ਜਿਹੜੇ ਨੇ ਵੱਖ ਵੱਖ ਥਾਵਾਂ 'ਤੇ ਵੱਖ ਵੱਖ ਪਿੰਡਾਂ ਦੇ ਵਿੱਚ ਜਿਹੜੇ ਸੀਗੇ ਇਹਨੇ ਦਿੱਤੇ ਹੋਏ ਸੀਗੇ ਉੱਥੋਂ ਜਾ ਕੇ ਜਾਂਦੇ। ਬਿਲਕੁਲ ਜੀ, ਪਿਛਲੇ ਸਮੇਂ 'ਚ ਅਸੀਂ ਇੱਕ ਗਰੋਹ ਫੜਿਆ ਸੀਗਾ ਜਿਹੜੇ ਕਿ ਸਰਾਏ ਮਾਨਤਖਾਂ ਦੇ ਗੰਡੀ ਪਿੰਡ ਸਰਾਂ ਪਿੰਡ ਦੇ ਸੀਗੇ। ਉਹ ਜਿਹੜਾ ਮੋਟਰਸਾਈਕਲ ਉਹ ਵੇਚਦੇ ਸੀ ਕੁਵਾੜੀਏ ਨੂੰ ਸੀ, ਕੁਵਾੜੀਏ ਦੀ ਦੁਕਾਨ ਸਰਾਏ ਮਾਨਤਖਾਂ ਅੱਡੇ ਦੇ ਵਿੱਚ ਸੀਗੇ। ਉਹ ਅਸੀਂ ਉਹਨਾਂ ਕੋਲੋਂ ਉਸ ਵਕਤ 18 ਮੋਟਰਸਾਈਕਲ ਜਿਹੜੇ ਸੀਗੇ ਔਰ ਕਰੀਬ 40 ਮੋਟਰਸਾਈਕਲਾਂ ਦਾ ਜਿਹੜਾ ਸਾਜ ਸਮਾਨ ਕੱਟਿਆ ਵੱਢਿਆ ਸੀ ਉਹ ਜਿਹੜਾ ਉਹਨਾਂ ਤੋਂ ਰਿਕਵਰ ਕੀਤਾ ਸੀ ਅਤੇ ਕੁਵਾੜੀਆਂ ਦੇ ਖਿਲਾਫ ਵੀ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਭੇਜਿਆ। ਜਿਹੜਾ ਵੀ ਬੰਦਾ ਜੁਰਮ ਕਰੇਗਾ ਉਹਨੂੰ ਬਖਸ਼ਣ ਵਾਲੀ ਕੋਈ ਗੱਲ ਨਹੀਂ ਆ, ਕਿਉਂਕਿ ਮਿਹਨਤ ਕਰਨ ਵਾਲੇ ਲੋਕ ਹੁੰਦੇ ਨੇ। ਕਿਸ਼ਤਾਂ 'ਤੇ ਕੋਈ ਮੋਟਰਸਾਈਕਲ ਲੈਂਦਾ ਆ, ਕੋਈ ਐਕਟਿਵਾ ਲੈਂਦਾ ਨੇ ਅਤੇ ਆਪਣੇ ਨਸ਼ੇ ਦੀ ਪੂਰਤੀ ਲਈ 5-6 ਹਜ਼ਾਰ ਰੁਪਏ ਵਾਸਤੇ ਕਰ ਦਿੰਦੇ ਨੇ। ਜਿਹੜਾ ਵੀ ਇਹਦੇ 'ਚ ਅੱਗੇ ਤੋਂ ਵੀ ਕੋਈ ਦੋਸ਼ੀ ਪਾਇਆ ਜਾਂਦਾ ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ। ਇਹਨਾਂ ਦੋਵਾਂ ਦੇ ਖਿਲਾਫ ਮੁਕੱਦਮਾ ਨੰਬਰ 70 ਅਤੇ ਮੁਕੱਦਮਾ ਨੰਬਰ 72 ਅਧੀਨ ਧਾਰਾ 379 411 IPC ਥਾਣਾ ਛਾਟਾ 'ਚ ਮੁਕੱਦਮੇ ਦੋਵੇਂ ਦਰਜ ਕੀਤੇ ਨੇ ਅਤੇ ਇਹਨਾਂ ਨੂੰ ਅਦਾਲਤ ਤੋਂ ਅਸੀਂ ਸਜ਼ਾ ਦਵਾਵਾਂਗੇ। ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।